राम नाचते ओ
कबीर राम नाचे ते ओ फिरिया लालच पाप करंता मर गया
राम नाचते हो कबीर राम नाचते हो फिर लाल कबीर राम नाचते हो राम नाचते हो फिर लाल चुमा फिर लाल चुमा बो प्रपंच कर पर धन ल्यावे बहु प्रपंच कर पर धन ल्यावे फिर लाल चमा सुत धारा पे आन लुटावे सुतदारा पे आन लुटावे मन मेरे भूले मन मेरे भूले कपट ना कीजे राम नाचते हो अंत नबेरा तेरे जी पे लीजे छिन छिन तर छीजे छिन छिन तर छीजे जरा जनावे जरा जनावे राम नाचते हो फिर लाल चुमा पाप करन ताव मर गया पिछले दो श्लोकां ते इस श्लोक दा एक सांझा प्रकरण है गुरबाणी नू विचारिया मन नू संतुष्टि मिलदी है कि असी की पढ़ सुन रहे हां ते साडे जीवन नाल इंदा संबंध की है इस प्रकरण दा आरंभ बाबा कबीर जी दे एक ख्याल तो होया ओसी जो मैं चितों ना करे क्या मेरे चितवे होए अपना चितवे आहार करे जो मेरे चित ना होए कहन लगे जीवन इस संस्कार नू भी एक परेशानी महसूस करदा है कि जो मैं चाहना वो नहीं हो रहा क्योंकि मनुख चाहता तो यो ही है ना भी जो मैं कहा वो होवे
बल्कि जो चीज़ निरंकार दे हाथ विच है, गुरु दे हाथ विच है, वो भी वो अपनी मर्जी नाल चलाना चाहता है। ते जे नहीं तो परेशान होंदा है, सोचता है जो मैं चितवूं ना करे, रब मेरी मर्जी अनुसार क्यों नहीं करता। रब नूं भी अपना चाकर, अपना नौकर, अपना गुलाम बनाना चाहता है, वो मेरी मर्जी अनुसार क्यों नहीं करता। जो करता है वो मेरे कोलों पूछ के क्यों नहीं करता। मनुख दिया भावनावां, उन्दी चाहत, उन्दी लालसा, उन्दे मन दी इच्छा ए हुंदी है। बाबा कबीर जी ने उस इच्छा दा, लालसा दा, मनुखी सोच दा, चितवनी दा जिक्र किया। पिछले श्लोक विच, पिछले साल, पिछले हफ्ते गुरु अमरदास पातशाह जी ने कबीर जी दे उस विचार नूं स्पष्ट कर दिता। कहन लगे कबीर, जे तू समझना है मनुख इस गल तों परेशान है कि मेरी मर्जी नहीं चलदी, ये गल ते मुश्किल है। ते उदों आसा जी दी वार दी पौड़ी भी आई सी, सो करे जे तिसे रजाए। गुरु तेग बहादुर पातशाह जी दा वचन भी सांझा होया सी कि जो मैं चाहना, नर चाहत कछ और है की और है भाई, चितवत रहो ठगौर, नानक फासी गाल परी, मेरे बस नहीं। ते गुरु अमरदास पातशाह जी ने वचन कीता, कहन लगे कबीर, जे मनुख नूं ये विश्वास आ जाए कि मेरे बस नहीं, निरंकार ने जो चाह वो करना है, वो किसी को राय सलाह भी नहीं लेंदा, किसी को पुछदा भी नहीं। ये पिछली बार दो हफ्ते पहला विचार गुरबाणी राही आ चुके ने, ना वो पुछ के सिरजदा है, ना वो पुछ के ढाउंदा है। जदों तैनू जन्म दिता, जदों तू आया, उदों तेरे कोलों पुछया नहीं कित्थे जाना चाहना है, किस देश विच जाना चाहना है, किस माता पिता दे घर जाना चाहना है। ते जदों उसने बुलाया तैनू, उदों भी उन्हें पुछया नहीं कि तू हुण आना चाहना है, तेरे काम संपूर्ण हो गए ने कि नहीं आना चाहना, ना वो पुछदा है ढाउण लग्या ना बनाउण लग्या। ते जे तेरे कोलों पुछदा नहीं, तेरी मर्जी नहीं चलती, तो फिर चंगी गल ये है कि तू उनकी मर्जी विच रहने का सुभाव बना। जे तू उनकी मर्जी विच रहने का सुभाव बनाएगा तो कम से कम परेशान नहीं होएगा। उनकी मर्जी अगे सिर झुका, तो जदों तू उनके हुक्म विच हो गए हो, वो तेरा वारस भी होएगा। पिछले श्लोक विच गुरु अमरदास पातशाह जी का यह विचार आ चुकी है कि गुरु अमरदास पातशाह कुछ होर बाबा कबीर जी की बाणी रचना सी, जिहड़ी गुरु नानक ने ही एकत्र कीती सी, ते ओह पोथियां दे रूप विच जिंदा जिक्र भाई गुरदास जी ने मक्के दे इतिहास विच भी कीता कि जिहड़े काजी मुलाने सन, उन्हें आखिया पुछन खोल किताब नू,
ਕੋ ਕਿਤਾਬ ਕਿਹੜੀ ਸੀ ਇਹੋ ਬਾਣੀ ਦੀ ਪੋਥੀ ਸੀ ਜਿਹੜੀ ਗੁਰੂ ਨਾਨਕ ਦੇ ਹਮੇਸ਼ਾ ਕੋਲ ਰਹਿੰਦੀ ਸੀ ਆਸਾ ਹੱਥ ਕਿਤਾਬ ਕੱਚ ਤੇ ਜਦੋਂ ਇਹ ਗੱਲ ਪੁੱਛੀ ਤੇ ਗੁਰੂ ਨਾਨਕ ਨੇ ਉਸੇ ਕਿਤਾਬ ਉਸੇ ਬਾਣੀ ਵਿੱਚੋਂ ਜਵਾਬ ਦਿੱਤੇ ਉਹੋ ਹੀ ਬਾਣੀ ਦੀ ਪੋਥੀ ਸੀਨਾ ਬਸੀਨਾ ਹਰ ਇੱਕ ਗੁਰੂ ਨੂੰ ਅੱਗੇ ਸੌਂਪਦੇ ਗਏ ਉਹੋ ਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ ਸੀ ਉਹੋ ਹੀ ਗੁਰੂ ਅਰਜਨ ਸਾਹਿਬ ਕੋਲ ਸੀ ਇਹੋ ਕਾਰਨ ਹੈ ਹੁਣ ਪਿਛਲੇ ਹਫ਼ਤੇ ਦਾ ਅਤੇ ਅੱਜ ਵਾਲਾ ਸਲੋਕ ਬੜਾ ਸੰਬੰਧ ਰੱਖਦਾ ਇਸੇ ਥਾਂ ਕਿਉਂਕਿ ਗੱਲ ਕਬੀਰ ਜੀ ਦੀ ਆਰੰਭ ਹੋਈ ਹੈ ਪਰ ਵਿੱਚ ਦੋ ਸਲੋਕ ਆਏ ਨੇ ਜਿਹੜੇ ਸਲੋਕਾਂ ਵਿੱਚੋਂ ਇੱਕ ਸਲੋਕ ਗੁਰੂ ਅਮਰਦਾਸ ਸਾਹਿਬ ਦਾ ਅਤੇ ਦੂਜਾ ਸਲੋਕ ਗੁਰੂ ਅਰਜਨ ਪਾਤਸ਼ਾਹ ਜੀ ਦਾ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਵੇਲੇ ਉਸ ਵੇਲੇ ਉਹ ਰਚਨਾ ਗੁਰੂ ਅਰਜਨ ਪਾਤਸ਼ਾਹ ਜੀ ਦਾ ਵਿਚਾਰ ਸਲੋਕ ਵੀ ਵਿੱਚ ਪਾਇਆ ਸ਼ਾਮਿਲ ਹੋਇਆ ਉਸ ਤੋਂ ਬਾਅਦ ਫਿਰ ਹੋਰ ਕੋਈ ਤਬਦੀਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਕਰਨ ਦਿੱਤੀ ਗਈ ਇਸ ਢੰਗ ਨਾਲ ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਿਛਲੇ ਸਲੋਕ ਮੁਤਾਬਕ ਕਬੀਰ ਜੀ ਨੂੰ ਆਖਿਆ ਕਹਿਣ ਲੱਗੇ ਜੇ ਉਹਦੀ ਮਰਜ਼ੀ ਦੀ ਅਧੀਨ ਹੋ ਜਾਏ ਤਾਂ ਫਿਰ ਚਿੰਤਾ ਵੀ ਆਪ ਕਰਿਆ ਸੀ ਗੁਰੂ ਅਮਰਦਾਸ ਸਾਹਿਬ ਦਾ ਬਚਨ ਸੀ ਚਿੰਤਾ ਵੀ ਆਪ ਕਰਾਇਆ ਸੀ ਅਚਿੰਤ ਵੀ ਆਪੇ ਦੇ ਸਭ ਕੁਝ ਦੇਣ ਲੈਣ ਵਾਲਾ ਉਹ ਦੇ ਲੈ ਏਕ ਤੂੰ ਦਿਗਰ ਕੋ ਨਹੀਂ ਸਭ ਕੁਝ ਹੈ ਉਹਦੇ ਹੱਥ ਵਿੱਚ ਤੂੰ ਚਿੰਤਾ ਨਾ ਕਰ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤੂੰ ਆਪਣੀ ਮਰਜ਼ੀ ਚਲਾਉਣ ਦੀ ਕੋਸ਼ਿਸ਼ ਹੀ ਨਾ ਕਰ ਸਹਿਜ ਵਿੱਚ ਆ ਜਾ ਸਹਿਜ ਸੁਭਾਏ ਹੋਏ ਸੋ ਹੋਏ ਜੋ ਤੂੰ ਦੇ ਸੋਈ ਹੋ ਖਾਉ ਵਿਆਹ ਦਰ ਰਾਹੀਂ ਕਹਿ ਦਰ ਜਾ ਸਹਿਜ ਵਿੱਚ ਆ ਜਾ ਹੁਣ ਪਿਛਲੇ ਉਸ ਸਲੋਕ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੰਪਾਦਨਾ ਵੇਲੇ ਆਪਣੇ ਵਿਚਾਰ ਵੀ ਨਾਲ ਸ਼ਾਮਿਲ ਕੀਤੇ ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਸਮੇਂ ਦੇ ਵਿਚਾਰ ਉਦੋਂ ਸ਼ਾਮਿਲ ਕੀਤੇ ਕਹਿਣ ਲੱਗੇ ਹੇ ਕਬੀਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨਾਨਾ ਗੁਰੂ ਜੀ ਨੇ ਤੈਨੂੰ ਆਖਿਆ ਉਹਦੇ ਹੁਕਮ ਵਿੱਚ ਆ ਜਾ ਉਹਦੀ ਮਰਜ਼ੀ ਵਿੱਚ ਆ ਜਾ ਤਾਂ ਕਿ ਚਿੰਤਾ ਉਹਦੇ ਸਿਰ ਹੋ ਜਾਏ ਤੂੰ ਅਚਿੰਤ ਹੋ ਜਾਏ ਪਰ ਜੇ ਨਹੀਂ ਆਵੇਂਗਾ ਉਹਨੂੰ ਭੁੱਲ ਜਾਏਗਾ ਹੁਣ ਗੁਰੂ ਅਰਜਨ ਪਾਤਸ਼ਾਹ ਜੀ ਦਾ ਸਲੋਕ ਹੈ ਅੱਜ ਦਾ ਜਿਹੜਾ ਉਸ ਮਾਲਕ ਨੂੰ ਭੁੱਲ ਜਾਂਦਾ ਹੈ ਉਹਦੀ ਮਰਜ਼ੀ ਉਹਦੀ ਰਜ਼ਾ ਵਿੱਚ ਰਾਜ਼ੀ ਨਹੀਂ ਰਹਿੰਦਾ ਉਹਨੂੰ ਹਰ ਵਕਤ ਯਾਦ ਨਹੀਂ ਰੱਖਦਾ ਚੇਤੇ ਨਹੀਂ ਰੱਖਦਾ ਕਿ ਸਭ ਕੁਝ ਉਹਦੇ ਹੱਥ ਵਿੱਚ ਹੈ ਅਤੇ ਆਪਣੇ ਲਾਲਚ ਦੀ ਪੂਰਤੀ ਲਈ ਆਪਣੀਆਂ ਚਿਤਵਨੀਆਂ ਇੱਛਾ ਦੀ ਪੂਰਤੀ ਲਈ ਆਪਣੇ 'ਤੇ ਅਭਿਮਾਨ ਕਰਦਾ ਹੈ ਕਿ ਮੈਂ ਕੁਝ ਕਰ ਸਕਣਾ ਅਤੇ ਮੈਂ ਉਸ ਹਰ ਚਿਤਵਨੀ ਨੂੰ ਲਾਲਚ ਨੂੰ ਪੂਰਾ ਕਰਨ ਲਈ ਮੇਰੇ ਕੋਲ ਸ਼ਕਤੀ ਹੈ ਜਿਹੜਾ ਇਹ ਫਿਰਦਾ ਇਹ ਇੱਛਾ ਰੱਖਦਾ ਇਸ ਕਿਸਮ ਦਾ ਸੁਭਾਅ ਰੱਖਦਾ ਉਹਦਾ ਜ਼ਿਕਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਨਾਲ ਜੋੜ ਦਿੱਤਾ ਕਹਿਣ ਲੱਗੇ ਇਹ ਵੀ ਦੇਖ ਤੇਰੀ ਇਹ ਇੱਛਾ ਲਾਲਚ ਨਾਲ ਕਿਉਂਕਿ ਨਿਰਾ ਲਾਲਚ ਲੈ ਕੇ ਮਾਲਕ ਦੇ ਹੁਕਮ ਤੋਂ ਬਿਨਾਂ ਆਪਣੀ ਮਰਜ਼ੀ ਨਾਲ ਕੁਝ ਪ੍ਰਾਪਤੀ ਕਰਨ ਵਾਸਤੇ ਤੈਨੂੰ ਪਾਪ ਕਰਨਾ ਪੈਂਦਾ ਗੁਰੂ ਨੇ ਬਾਣੀ ਵਿੱਚ ਆਖ ਦਿੱਤਾ ਪਾਪਾਂ ਬਾਝੋਂ ਹੋਵੇ ਨਾ ਹੀ ਮੋਇਆ ਸਾਥ ਨਾ ਜਾਈ ਫਿਰ ਉਸ ਪੂਰਤੀ ਲਈ ਤੂੰ ਪਾਪ ਕਰਨਾ ਅਤੇ ਪਾਪ ਕਰਦਿਆਂ ਕਰਦਿਆਂ ਤੇਰਾ ਜੀਵਨ ਬਤੀਤ ਹੋ ਜਾਂਦਾ ਸਾਰੀ ਜ਼ਿੰਦਗੀ ਤੂੰ ਉਹਨਾਂ ਚਿਤਵਨੀਆਂ ਜਿਹੜੀਆਂ ਪਹਿਲਾਂ ਤੀਜੇ ਸਲੋਕ ਵਿੱਚ ਦੋ ਸਲੋਕ ਪਹਿਲਾਂ ਆ ਚੁੱਕਾ ਹੈ ਉਹਨਾਂ ਚਿਤਵਨੀਆਂ ਨੂੰ ਪੂਰਾ ਕਰਨ ਵਾਸਤੇ ਵੀ ਉਹ ਕਿਉਂ ਨਹੀਂ ਮੇਰੀ ਮਰਜ਼ੀ ਨਾਲ ਹੋ ਰਹੀਆਂ ਫਿਰ ਤੂੰ ਪਾਪ ਕਰਨਾ ਅਤੇ ਉਹ ਪਾਪ ਕਰਦਿਆਂ ਕਰਦਿਆਂ ਤੇਰਾ ਜੀਵਨ ਬੀਤ ਜਾਂਦਾ ਲਾਲਚ ਵਿੱਚ ਫਸਿਆ ਹੋਇਆ ਪਾਪਾਂ ਦੇ ਰਾਹ ਤੁਰ ਪੈਣਾ ਚੋਰੀ ਦਾ ਰਾਹ ਹੈ ਉਹ ਵੀ ਤਾਂ ਕਿਸੇ ਚਿਤਵਨੀ ਲਈ ਕਰਦਾ ਕਿ ਜੇ ਮੈਂ ਚੋਰੀ ਕਰਕੇ ਕਿ ਪਰਾਇਆ ਧਨ ਲੈ ਆਵਾਂ ਜੇ ਮੈਂ ਕਰਪਸ਼ਨ ਕਰਕੇ ਪਰਾਈ
ਪਰਾਏ ਹੱਕ ਨੂੰ ਆਪਣੇ ਜੇ ਪਾਕਟ ਵਿੱਚ ਪਾ ਲਵਾਂ ਅਤੇ ਕੱਲ੍ਹ ਨੂੰ ਸੁੱਖ ਭੋਗਾਂਗਾ। ਉਹ ਚਿਤਵਨੀ ਜਿਹੜੀ ਹੈ ਨਾ ਸੁੱਖ ਪੈਦਾ ਕਰਨ ਦੀ, ਉਹ ਫਿਰ ਤੇਰੇ ਕੋਲੋਂ ਪਾਪ ਕਰਾਉਂਦੀ। ਫਿਰ ਆ ਲਾਲਚ ਮਾਏ, ਪਾਪ ਕਰਨ ਤਾਂ ਮਰ ਗਿਆ। ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦਾ ਹੀ ਜਿਹੜਾ ਇਹ ਸਲੋਕ ਹੈ, ਇਹਦੇ ਉੱਤੇ ਹੀ ਇੱਕ ਤਾਈਦ ਕਰਦਿਆਂ ਹੋਇਆ ਗੁਰੂ ਅਰਜਨ ਪਾਤਸ਼ਾਹ ਜੀ ਦਾ, ਅਸੀਂ 12 ਮਾਹ ਦਾ ਆਹ ਮਹੀਨਾ ਜਿਹੜਾ ਚੱਲ ਰਿਹਾ ਵਿਸਾਖ ਦਾ ਮਹੀਨਾ, ਕਦੀ ਇਹਨੂੰ ਧਿਆਨ ਨਾਲ ਪੜ੍ਹੋ। ਗੁਰੂ ਅਰਜਨ ਪਾਤਸ਼ਾਹ ਜੀ ਨੇ ਵਿਸਾਖ ਦੇ ਮਹੀਨੇ ਵਿੱਚ ਹੀ ਇਹਨੂੰ ਸਪਸ਼ਟ ਕਰ ਦਿੱਤਾ। ਕਹਿਣ ਲੱਗੇ ਵਿਸਾਖ ਧੀਰਨ ਕਿਉਂ ਵਾਢੀ ਆ, ਜਿਹੜੇ ਰੱਬ ਉਹਨੂੰ ਭੁੱਲ ਗਏ, ਟੁੱਟ ਗਏ, ਉਹਦੇ ਨਾਲੋਂ ਵਿਛੜ ਗਏ, ਉਹਨਾਂ ਨੂੰ ਪ੍ਰੇਮ ਦੀ ਪ੍ਰਭੂ ਨਾਲ ਪਿਆਰ ਦੀ ਵਿਛੋੜੇ ਵਿੱਚ ਬਦਲ ਗਈ, ਉਹ ਵਿਛੋਹ ਹੋ ਗਏ। ਅੱਗੇ ਜਾ ਕੇ ਕਹਿਣ ਲੱਗੇ ਵਿਸਾਖ ਧੀਰਨ ਕਿਉਂ ਵਾਢੀ ਆ, ਜਿੰਨਾ ਪ੍ਰੇਮ ਵਿਛੋਹ ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਂ ਕੋਈ ਫਿਰਿਆ ਲਾਲਚ ਮਾਏ। ਰੱਬ 'ਤੇ ਭਰੋਸਾ ਨਾ ਰਿਹਾ ਹਰ ਸਾਜਨ ਪੁਰਖ ਵਿਸਾਰ ਕੇ, ਲੱਗੀ ਮਾਇਆ ਦੋ ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਵਨਾਸੀ ਉਹ ਪਲਚ ਪਲਚ ਸਗਲੀ ਮੂਈ। ਪਾਪ ਕਰਨ ਤਾਂ ਮਰ ਗਿਆ, ਉਸੇ ਗੱਲ ਦੇ ਤੇ ਈਦ ਹੋ ਰਹੀ ਵਿਸਾਖ ਦੇ ਮਹੀਨੇ ਵਿੱਚ। ਕਹਿਣ ਲੱਗੇ ਪਾਪ ਕਰਨ ਤਾਂ ਮਰ ਗਿਆ, ਇੱਥੇ ਵੀ ਇਹ ਲਫ਼ਜ਼ ਕਹਿਤੇ, ਪਲਚ ਪਚ ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ ਇੱਕ ਸਹਾਰ ਕੇ ਨਾਮ ਬਿਨ, ਆਰਾਮ ਨਾ ਚੇਤਿਓ ਰੱਬ ਨੂੰ ਪ੍ਰਭੂ ਨੂੰ ਯਾਦ ਨਾ ਕੀਤਾ, ਇਹ ਨਾ ਆਖਿਆ ਉਹਦੀ ਮਰਜ਼ੀ ਉਹਦੇ ਹੁਕਮ ਵਿੱਚ ਸਿਰ ਝੁਕਾਵਾਂ, ਉਹਨੂੰ ਤਾਂ ਚੇਤੇ ਵਿੱਚ ਨਾ ਰੱਖਿਆ, ਆਪਣੀਆਂ ਚਿਤਵਨੀਆਂ ਨੂੰ ਪਹਿਲ ਦੇ ਦਿੱਤੀ। ਇਸੇ ਲਈ ਆਪਣੀ ਰਸਿਆਂ ਤੋਂ ਗੁਰਬਾਣੀ ਅੰਦਰ ਹੋਤਾ ਹੈ, ਰੇ ਚਿਤ ਚੇਤਸ ਕੀ ਨਾ ਦਿਆਲ ਦੇ ਉਧਰ ਵਿਭੈ ਨਾ ਜਾਣਸ ਕੋਈ, ਜੇ ਧਾਵੇਂ ਬ੍ਰਹਿਮੰਡ ਖੰਡ, ਜੇ ਤੂੰ ਸਾਰੇ ਬ੍ਰਹਿਮੰਡ ਵਿੱਚ ਸਾਰੀ ਸ੍ਰਿਸ਼ਟੀ ਵਿੱਚ ਫਿਰ ਫਿਰ ਕੇ ਦੌਲਤ ਇਕੱਠੀ ਕਰ ਲੈ, ਸੁੱਖ ਇਕੱਠੇ ਕਰਨਾ ਚਾਹੇ, ਤਾਂ ਫਿਰ ਵੀ ਵਿਸ਼ਵਾਸ ਕਰ, ਕਰਤਾ ਕਰ ਸੋ ਹੀ ਹੋਣਾ, ਉਹੋ ਹੀ ਹੈ ਸੁੱਖ, ਤੈਨੂੰ ਉਹੋ ਹੀ ਮਿਲਣਾ ਜੋ ਕਰਤੇ ਨੇ ਲਿਖਿਆ ਹੈ, ਤੇਰੇ ਵੱਸ ਨਹੀਂ। ਇੱਥੇ ਵੀ ਕਹਿਣ ਲੱਗੇ ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ ਇੱਕ ਸਹਾਰ ਕੇ ਨਾਮ ਬਿਨ, ਅੱਗੇ ਲਈਏ ਖੋ ਦਾਈ ਵਿਸਾਰ। ਉਸ ਦਇਆਵਾਨ ਪ੍ਰਭੂ ਮਾਲਿਕ ਜਿਹੜਾ ਰਹਿਮਤਾਂ ਕਰਕੇ ਸਭ ਕੁਛ ਦੇ ਰਿਹਾ, ਉਹਨੂੰ ਤੂੰ ਵਿਸਾਰ ਦੇਵੇਂ ਅਤੇ ਆਖੇ ਮੈਂ ਆਪਣੀ ਚਿਤਵਨੀ ਆਪਣੀ ਸ਼ਕਤੀ ਨਾਲ ਪੈਦਾ ਕਰ ਲਵਾਂ। ਸਤਿਗੁਰੂ ਨੇ ਇੱਕ ਹੋਰ ਥਾਂ ਵੀ ਬੜੀ ਸਪਸ਼ਟ ਗੱਲ ਆਖੀ, ਕਹਿਣ ਲੱਗੇ ਸਿਆਣਪ ਕਾਹੂ ਕਾਮਨਾਥ, ਜੇ ਤੂੰ ਆਪਣੀਆਂ ਸਿਆਣਪਾਂ ਨਾਲ ਸੁੱਖ ਪੈਦਾ ਕਰਨਾ ਚਾਹੇ ਭੁੱਲ ਜਾ, ਸਿਆਣਪ ਕਾਹੂ ਕਾਮਨਾਥ ਜੋ ਅਨਰੂਪਿਓ ਠਾਕਰ ਮੇਰੇ, ਜਿਸ ਤਰ੍ਹਾਂ ਦੀ ਬਣਤ ਮੇਰੇ ਮਾਲਕ ਨੇ ਬਣਾਈ ਹੈ, ਬਾਤ ਤਾਂ ਉਹ ਹੋਣੀ ਹੈ, ਜੋ ਅਨਰੂਪਿਓ ਠਾਕਰ ਮੇਰੇ ਹੋਏ ਰਹੀ ਉਹ ਬਾਤ। ਅਗਲੀ ਇੱਕ ਲਾਈਨ ਹੈ, ਕਹਿਣ ਲੱਗੇ ਦੇਸ਼ ਕਮਾਵਣ ਧਨ ਜੋਰਨ ਕੀ ਮਨਸਾ ਬੀਚੇ ਨਿਕਸਿਓ ਸਾਸ, ਤੂੰ ਆਖਿਆ ਮੈਂ ਸਾਰੀ ਦੁਨੀਆਂ ਨੂੰ ਜਿੱਤ ਲਵਾਂ, ਸਾਰੀ ਦੁਨੀਆਂ ਮੇਰੇ ਅਧੀਨ ਹੋ ਜਾਏ, ਮੇਰਾ ਹੁਕਮ ਮੰਨੇ, ਮੇਰੀ ਇੱਕ ਇੱਕ ਗੱਲ ਸੁਣੇ ਅਤੇ ਉਸ ਗੱਲ ਅੱਗੇ ਸਿਰ ਝੁਕਾਵੇ, ਜੇ ਤੂੰ ਇਹ ਚਾਹੇ ਕਿ ਦੇਸ਼ ਕਮਾਵਣ ਅਤੇ ਸਾਰੀ ਦੌਲਤ ਵੀ ਮੈਂ ਇਕੱਠੀ ਕਰ ਲਵਾਂ, ਵੱਡੇ ਵੱਡੇ ਮਹਿਲ ਬਣਾ ਲਵਾਂ, ਵੱਡੇ ਵੱਡੇ ਡੇਰੇ ਬਣਾ ਲਵਾਂ, ਦੇਸ਼ ਕਮਾਵਣ ਧਨ ਜੋੜਨ ਕੀ ਮਨਸਾ ਬੀਚੇ ਨਿਕਸਿਓ ਸਾਸ, ਇਸੇ ਮਨਸਾ ਨੂੰ ਇਸੇ ਇੱਛਾ ਨੂੰ ਇਸੇ ਚਿਤਵਣੀ ਨੂੰ ਪੂਰਾ ਕਰਦਿਆਂ ਕਰਦਿਆਂ ਜੀਵਨ ਸਾਰਾ ਬਿਤਾ ਲਏਗਾ, ਸਾਸ ਖਤਮ ਹੋ ਜਾਣਗੇ, ਮਨਸਾ ਬੀਚੇ ਨਿਕਸਿਓ ਸਾਸ। ਅਗਲੇ ਪਾਸੇ ਕਹਿਣ ਲੱਗੇ ਮੈਂ ਦੇਖਦਾ ਕੀ ਹਾਂ ਲਸ਼ਕਰ ਨੇਬ ਖਵਾਸੀ ਤਿਆਗਿਓ,
ਤੂੰ ਲਸ਼ਕਰ ਬੜੇ ਵੱਡੀਆਂ ਫੌਜਾਂ ਆਪਣੇ ਨਾਲ ਬਣਾਵੇਂ ਕਿ ਮੇਰੀ ਰਾਖੀ ਕਰਨਗੀਆਂ। ਉਹ ਭਲਿਆ ਦੁਨੀਆ ਕੋਲੋਂ ਰਾਖੀ ਕਰਨ ਲਈ ਤੂੰ ਆਪਣੇ ਨਾਲ ਫੌਜਾਂ ਲੈ ਲਏਂਗਾ, ਰਖਵਾਲੇ ਲੈ ਲਏਂਗਾ, ਪਰ ਜਿਸ ਦਿਨ ਮੌਤ ਦਾ ਫਰਿਸ਼ਤਾ ਆ ਗਿਆ ਤੇਰੀਆਂ ਉਹ ਸਾਥੀ ਫੌਜਾਂ ਤੇਰਾ ਕੁਛ ਨਹੀਂ ਬਚਾ ਸਕਣਗੀਆਂ। ਕਹਿਣ ਲੱਗੇ ਉਹਨਾਂ ਨੂੰ ਉਹਨਾਂ ਦੀ ਮੌਜੂਦਗੀ ਵਿੱਚ ਤੂੰ ਛੱਡ ਕੇ ਤੁਰ ਪਏਗਾ। ਲਸਕਰ ਨੇਬ ਖਵਾਸੀ ਤਿਆਗਿਓ ਜੰਮਪੁਰ ਊਠ ਸਿਦਾਸ। ਗੁਰੂ ਅਰਜਨ ਪਾਤਸ਼ਾਹ ਅੱਜ ਇਹ ਪੱਖ ਸਮਝਾ ਰਹੇ ਨੇ ਭਲਿਆ ਗੁਰੂ ਅਮਰਦਾਸ ਸਾਹਿਬ ਦਾ ਬਚਨ ਮੰਨ ਕੇ ਉਸ ਮਾਲਕ ਅੱਗੇ ਸਿਰ ਚੁਕਾ, ਉਹਦੀ ਮਰਜ਼ੀ ਦੇ ਸਾਹਮਣੇ ਆਪਣੀ ਚਿਤਵਨੀ ਛੱਡ ਦੇ, ਇਹ ਸੋਚਣਾ ਛੱਡ ਦੇ ਕਿ ਜੋ ਮੈਂ ਚਾਹਾਂ ਉਹ ਹੋਵੇ, ਉਹਦੇ ਹੁਕਮ ਅੱਗੇ ਸਿਰ ਚੁਕਾ। ਜੇ ਉਹਨੂੰ ਭੁੱਲ ਕੇ ਆਪਣੀ ਸ਼ਕਤੀ 'ਤੇ ਅਭਿਮਾਨ ਕਰੇਗਾ ਤਾਂ ਵਿਸ਼ਵਾਸ ਕਰ ਇਹ ਪਾਪ ਕਰਨੇ ਪੈਣਗੇ, ਉਸ ਲਾਲਚ ਵਾਸਤੇ ਪਾਪ ਕਰੇਗਾ, ਗੁਨਾਹ ਕਰੇਗਾ। ਜੇ ਮਾਲਕ ਦੇਗਾ ਤਾਂ ਬਿਨਾਂ ਗੁਨਾਹ ਤੂੰ ਅਚਿੰਤ ਦੇਵੇਗਾ। ਜੇ ਤੂੰ ਆਪਣੀ ਮਰਜ਼ੀ ਨਾਲ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੇਗਾ, ਆ ਡਾਕੂ ਚੋਰ ਠੱਗੀ ਕਰਨ ਵਾਲੇ ਕਰਪਟ ਲੋਕ ਇਸੇ ਤਰ੍ਹਾਂ ਪੈਦਾ ਹੁੰਦੇ ਨੇ, ਜਿਹੜੇ ਮਾਲਕ 'ਤੇ ਮਾਲਕ ਦੀਆਂ ਦਿੱਤੀਆਂ ਹੋਈਆਂ ਰਹਿਮਤਾਂ 'ਤੇ ਤਸੱਲੀ ਨਾਲ ਟਿੱਕੇ ਨਹੀਂ ਬੈਠਦੇ। ਕਹਿਣ ਲੱਗੇ ਜਦੋਂ ਐਸੀ ਜ਼ਿੰਦਗੀ ਵਿੱਚ ਪੈ ਜਾਏਗਾ ਕਿ ਲਾਲਚ ਅਧੀਨ ਪਾਪ ਕਰਦਾ ਜ਼ਿੰਦਗੀ ਬਿਤਾਏ ਤਾਂ ਫਿਰ ਵਿਸ਼ਵਾਸ ਕਰ ਇਸੇ ਪਾਪ ਕਰਦਿਆਂ ਜੀਵਨ ਬਤੀਤ ਹੋ ਜਾਏਗਾ, ਸਵਾਸ ਨਿਕਲ ਜਾਣਗੇ, ਉਮਰ ਤਾਂ ਔਤ ਜਿਹੜੀ ਹੈ ਉਹ ਖਿਣ ਵਿੱਚ ਪੂਰੀ ਹੋ ਜਾਣੀ ਹੈ, ਤੈਨੂੰ ਪਤਾ ਹੀ ਨਹੀਂ ਲੱਗਣਾ ਮੇਰਾ ਆਖਰੀ ਸਵਾਸ ਕਿਹੜਾ ਹੈ। ਕਿਸੇ ਮਨੁੱਖ ਨੂੰ ਕਦੀ ਆਖਰੀ ਸਵਾਸ ਤੱਕ ਵਿਸ਼ਵਾਸ ਨਹੀਂ ਹੁੰਦਾ ਕਿ ਜੋ ਮੈਂ ਸਾਹ ਲੈ ਰਿਹਾ ਇਹ ਮੇਰਾ ਆਖਰੀ ਸਾਹ ਹੈ। ਹਾਲਾਂਕਿ ਗੁਰੂ ਨੇ ਆਪਣੀ ਰਚਨਾ ਤੋਂ ਇਸੇ ਲਈ ਕਹਿ ਦਿੱਤਾ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਕਹਿਣ ਲੱਗੇ ਜਿਹੜਾ ਦਮ ਆ ਗਿਆ ਉਹ ਦਮ ਤੇਰਾ, ਤੇ ਜਿਸ ਦਮ ਤੋਂ ਬਾਅਦ ਦੂਜਾ ਦਮ ਨਾ ਆਵੇ ਉਹ ਦਮ ਤੇਰਾ ਕਾਹਦਾ। ਇਸ ਲਈ ਇੱਕ ਵਿਸ਼ਵਾਸ ਕਰ, ਇਹੋ ਗੱਲ ਗੁਰੂ ਅਰਜਨ ਪਾਤਸ਼ਾਹ ਜੀ ਨੇ ਅੱਜ ਦੇ ਸਲੋਕ ਵਿੱਚ ਕਬੀਰ ਨੂੰ ਮੁਖਾਤਬ ਕਰਕੇ ਉਸ ਨੂੰ ਮੁਖਾਤਬ ਕਰਦਿਆਂ ਇਹ ਗੱਲ ਆਖੀ। ਕਹਿਣ ਲੱਗੇ ਜਿਹੜੇ ਰੱਬ ਨੂੰ ਭੁੱਲ ਗਏ, ਆਪਣੀ ਚਿਤਵਨੀ ਆਪਣੀ ਮਰਜ਼ੀ ਅਤੇ ਆਪਣੀ ਸ਼ਕਤੀ ਨਾਲ ਪੈਦਾ ਕਰਨਾ ਚਾਹੁੰਦੇ ਨੇ, ਉਹਨਾਂ ਦੀ ਹਾਲਤ ਵੀ ਮੈਂ ਦੱਸ ਦੇਣਾ ਚਾਹੁੰਦਾ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਬੀਰ ਰਾਮ ਨਾ ਕਬੀਰ ਰਾਮ ਨਾ ਚੇਤੇ ਕਬੀਰ ਰਾਮ ਨਾ ਚੇਤੇ ਫਿਰਿਆ ਲਾਲ ਚ ਪਾਪ ਕਰਨਤਾ ਮਰ ਗਿਆ ਪਾਪ ਕਰਨਤਾ ਮਰ ਗਿਆ ਮਰ ਗਿਆ
आदे पुण्य खेन आरंभ किते प्रकरण नू संपूर्ण कर रहे ने गुरु अमरदास पातशाह ते गुरु अर्जुन पातशाह। सतगुरु ने बाणी विच भी आख्या कहन लगे पक्षता नाल बैठ के विचार करदा है पगता नाल एक घर ऐसा है जिथे बैठता है सुरती दे घर विच विचार दे घर विच चेतना दे घर विच भगत संग प्रभ गोष्ट करत उनके नाल विचारा करता है। तो यो नजर आंदा है इस गुरबाणी शब्द दे राही भगत बाबा कबीर जी दे ते गुरु अर्जुन पातशाह जी की आपसी गोष्ठी है संपादना है। इन्हों शब्द खिमांदा जाचे खां फतेह बुलाओ वाहेगुरु जी का खालसा वाहेगुरु जी की फतेह।